पंजाब दे कॉन्स्टेबल सब इंस्पैक्टर नायब तहसीलदार पटवारी अते होर वेरियस एग्जाम्स दी कंप्लीट अते वधिया तैयारी ली आज ही CBL नू संपर्क करो ते इना कोर्सेज दे फ्री डेमो ली तुसी हेठा देते नंबर ते सानू कॉल कर सकते हो। सत श्री अकाल, नमस्कार सारयां नू। चेतन भारत लर्निंग दे विच तुहाडा स्वागत है। अज दी क्लास दे विच असीं करन जा रहे हाँ गुरु साहिबान दीआं जीवनी अते रचनावां। तां अज असीं पहले तीन मतलब जो तीन साडे गुरु साहिबान दित्ते होए ने पहले मतलब छे दित्ते होए ने उहनां दे विचों तीन असीं अज डिस्कस करन जा रहे हाँ। तां सब तों पहलां गल करदे हाँ पहली पातशाही श्री गुरु नानक देव जी दे बारे। मिडीवल टाइम्स दे विच जदों इत्थे इंडिया दे विच मुसलमाना दा जदों आगमन होया तां उन्हां दे आगमन दे नाल इत्थों दे रहिंदे लोकां दे नाल उन्हां दा मुसलमाना दा विचार वटांदरा शुरू होया, उन्हां दे नाल एक्सचेंज ऑफ आइडियाज़ होए। तां हिंदू धर्म दे विच अते मुसलमान इस्लाम धर्म दे विच दोनों दे विच कुछ रिफॉर्म्स होए। कुछ रिफॉर्म्स हिंदू धर्म दे विच होए अते कुछ रिफॉर्म्स जो सन वह इस्लाम धर्म दे विच होए। तो जिहड़े रिफॉर्म्स हिंदू धर्म दे विच होए उन्हां नूं असीं कहिंदे हाँ भगती लहर दा नाम दिंदे हाँ, अते जिहड़े रिफॉर्म्स इस्लाम धर्म दे विच होए उन्हां नूं असीं सूफी लहर दा नाम जो है दिंदे हाँ, राइट। तां भगती अते सूफी लहर दे जो आगू सन जिवें संत नामदेव, संत तुकाराम, मीराबाई, वल्लभाचार्य, श्री चैतन्य अते होर भी बहुत सारे, तां इह सारे इक्को ही गल कहिंदे सन। इन्हां दा जो मन्नता सी ओह इह सी कि भगवान जो है परमात्मा रब दे परमात्मा जो है रब मनुख दे मन दे विच वसदा है। परमात्मा दी आउटर फॉर्म दे विच इन्हां दा कोई उसनूं इह तरजीह नहीं दिंदे सन, उसनूं नहीं मनदे सन। मनुख दा जो मन दा रिश्ता है रब दे नाल उसनूं इह मनदे सन। परमात्मा इन्हां दा मूर्ति पूजा दे विच करम कांडां दे विच इन्हां दा कोई विश्वास नहीं सी। अंधविश्वासां दे विचों इह लोकां नूं कढ़ना चाहुंदे सन। तां इन्हां सारयां दे नाल मिलदी जुलदी फिलोसफी सी श्री गुरु नानक देव जी दी। इसे टाइम दे दौरान सिखिज़म दा उदय हुंदा है। सिख धर्म दे मोढी श्री गुरु नानक देव जी इन्हां वर्गी ही मान्यता रखदे सन। उन्हां दा विश्वास सी कि मनुख दा मतलब मन दा रिश्ता ही होना चाहीदा है अपने परमात्मा दे नाल। तां श्री गुरु नानक देव जी दा जन्म हुंदा है 15 अप्रैल 1469 नूं, ठीक है। तां आप जी दा जिस तरह कि असीं जानदे हाँ मेहता कालू जी आप जी दे पिता सन, मेहता कल्याण दास बेदी जिन्हां नूं मतलब जिन्हां दा पूरा नाम है बेदी कास्ट दे सन अते खत्री वंश दे नाल इह संबंधित रखदे सन। ये तुसीं थोड़ा जिहा दिमाग दे विच रखना है। इन्हां दा जन्म होया राय भोए की तलवंडी जिसनों कि हुण ननकाणा साहिब दे नाम वजों जाणिया जांदा है। ननकाणा साहिब मतलब नानक दा शहर, श्री गुरु नानक देव जी दे नाम ते ही इह इसदा पिया सी, नानक दा शहर या फिर गुरु नानक जी दा मतलब पिंड या जन्म स्थान असीं कह सकदे हाँ, जो कि हुण पाकिस्तान विखे है। तां राय भोए जो सी इह इक पट्टी राजपूत सी जिस कोल तलवंडी दे आस पास दे जो पिंड सन दर्जन पिंड सन उह इसदी उत्थे इसदी मतलब मालकी सी। तां राय भोए तो बाद उसका पुत्र राय उसका पुत्र जो सी राय भोए का राय बुलार इथों का मतलब जागीरदार बनिया तलवंडी का असं कह सकते हैं। तो राय बुलार दे कोल श्री गुरु नानक देव जी के पिता जी पटवारी की नौकरी करते सन। श्री गुरु नानक देव जी के पिता जी पटवारी सन। तो आप जी की माता का नाम माता तृप्ता जी और आप जी की वड्डी भैन सन बेबे नानकी जिन्हां नाल आप जी का बहुत प्रेम सी। आप जी तो 5 साल वड्डे सन बेबे नानकी जी। जदों भी जिस तरह कि बच्चे जदों गलती करते ने तो पिता जी कोलों थोड़ी बहुत झिड़क ते मार पैंदी है, तो वड्डी भैण होने के नाते वह हमेशा श्री गुरु नानक देव जी नूं बचाउंदे सन। आप जी नाल बहुत ज़्यादा उन्हां दा स्नेह सी। ते कहा जाता है कि श्री गुरु नानक देव जी दी जो प्रवृत्ति सी, जो उन्हां दी स्पिरिचुअल बेंट ऑफ माइंड सी, वह हमेशा मतलब शुरू तो ही बचपन तो ही अपनी रब की भगती दे विच वह लीन रहिंदे सन, डूंघियां सोचां दे विच रहिंदे सन। ते उन्हां दी इस प्रवृत्ति नूं कि श्री गुरु नानक देव जी जो मतलब बालक हन वह कोई आम बालक नहीं है, वह कोई मतलब वह एक मतलब खास
मनुख हन ਤਾਂ ਇਸ ਪ੍ਰਵਿਰਤੀ ਨੂੰ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਅਤੇ ਰਾਏ ਬੁਲਾਰ ਜਿਨ੍ਹਾਂ ਦੇ ਬਾਰੇ ਅਸੀਂ ਪੜ੍ਹ ਕੇ ਆਏ ਹਾਂ, ਜਿਨ੍ਹਾਂ ਦੇ ਕੋਲ ਆਪ ਜੀ ਦੇ ਪਿਤਾ ਜੀ ਨੌਕਰੀ ਕਰਦੇ ਸਨ, ਉਹਨਾਂ ਨੇ ਸਭ ਤੋਂ ਪਹਿਲਾਂ ਇਸ ਨੂੰ ਪਛਾਣਿਆ ਸੀ। ਰਾਏ ਬੁਲਾਰ ਜੀ ਦੇ ਬਾਰੇ ਵੀ ਕਿਹਾ ਜਾਂਦਾ ਹੈ ਕਿ ਉਹ ਸਨ ਤਾਂ ਮਤਲਬ ਕਿ ਜਗੀਰਦਾਰ ਜਾਂ ਕਹਿ ਸਕਦੇ ਹਾਂ ਅਸੀਂ, ਪਰ ਉਹ ਮਤਲਬ ਲੋਕਾਂ ਵਾਸਤੇ ਬਹੁਤ ਵਧੀਆ ਸਨ। ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਹੰਕਾਰ ਵਗੈਰਾ ਦੀ ਭਾਵਨਾ ਨਹੀਂ ਸੀ। ਰੱਬ ਉਹਨਾਂ ਇਸੇ ਲਈ ਹੀ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਜੋ ਦਇਆ ਦੀ ਅਪਨੱਤ ਦੀ ਭਾਵਨਾ ਦੇਖੀ ਤਾਂ ਉਹਨਾਂ ਨੂੰ ਬੜਾ ਹੀ ਚੰਗਾ ਲੱਗਦਾ ਸੀ। ਤਾਂ ਉਹ ਹਮੇਸ਼ਾ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਹਰ ਕਿਸੇ ਕੋਲ ਜੋ ਹੈ ਕਰਿਆ ਕਰਦੇ ਸਨ। ਜਿਸ ਤਰ੍ਹਾਂ ਕਿ ਬਚਪਨ ਤੋਂ ਹੀ ਉਹ ਜ਼ਿਆਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਸੇ ਨਾਲ ਗੱਲ ਨਹੀਂ ਹੁੰਦੀ ਸੀ, ਕਿਉਂਕਿ ਉਹ ਹਮੇਸ਼ਾ ਡੂੰਘੀਆਂ ਸੋਚਾਂ ਦੇ ਵਿੱਚ ਹੀ ਰਹਿੰਦੇ ਸਨ। ਤਾਂ ਲੋਕ ਆਪ ਜੀ ਦੇ ਪਿਤਾ ਜੀ ਨੂੰ ਆ ਕੇ ਉਹਨਾਂ ਦੇ ਬਾਰੇ ਕਹਿੰਦੇ ਸਨ। ਜਦੋਂ ਉਹ ਆਪਣੇ ਮਤਲਬ ਥੋੜ੍ਹਾ ਜਿਹਾ ਸਿੱਖਿਆ ਦੇ ਯੋਗ ਹੋਏ ਤਾਂ ਉਹਨਾਂ ਨੂੰ ਸੱਤ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੋਪਾਲ ਪਾਂਧੇ ਕੋਲ ਸਿੱਖਿਆ ਦੇ ਲਈ ਭੇਜਿਆ ਗਿਆ। ਠੀਕ ਹੈ, ਤਾਂ ਉੱਥੇ ਜਾ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕੁਐਸਚਨ ਪੁੱਛੇ, ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਕਿ ਉਹ ਹੈਰਾਨ ਰਹਿ ਜਾਂਦੇ ਸਨ। ਆਪ ਜੀ ਦੇ ਟੀਚਰਸ ਅਧਿਆਪਕ ਹਮੇਸ਼ਾ ਹੈਰਾਨ ਰਹਿ ਜਾਂਦੇ ਸਨ ਇੱਕ ਛੋਟੇ ਜਿਹੇ ਬਾਲਕ ਦੇ ਮੂੰਹੋਂ ਅਜਿਹੇ ਮਤਲਬ ਸਵਾਲ ਸੁਣ ਕੇ। ਆਪ ਜੀ ਰੱਬ ਦੇ ਬਾਰੇ ਅਜਿਹੇ ਸਵਾਲ ਪੁੱਛਦੇ ਸਨ ਕਿ ਟੀਚਰਸ ਦੇ ਕੋਲ ਵੀ ਉਹਨਾਂ ਦਾ ਕੋਈ ਜਵਾਬ ਨਹੀਂ ਹੁੰਦਾ ਸੀ। ਤਾਂ ਆਪ ਜੀ ਦੇ ਪਿਤਾ ਜੀ ਹਮੇਸ਼ਾ ਇਹਨਾਂ ਗੱਲਾਂ ਨੂੰ ਸੁਣ ਕੇ ਉਹ ਹੈਰਾਨ ਰਹਿ ਜਾਂਦੇ ਸਨ ਜਾਂ ਫਿਰ ਉਹ ਮਤਲਬ ਬਹੁਤ ਪਰੇਸ਼ਾਨ ਹੋ ਜਾਂਦੇ ਸਨ। ਤਾਂ ਉਸ ਤੋਂ ਬਾਅਦ ਸੰਸਕ੍ਰਿਤ ਪੜ੍ਹਨ ਲਈ ਉਹ ਜਾਂਦੇ ਨੇ ਪੰਡਿਤ ਬ੍ਰਿਜਨਾਥ ਜੀ ਕੋਲ। ਇਹ ਨਾਮ ਤੁਸੀਂ ਯਾਦ ਰੱਖਣਾ, ਪੰਡਿਤ ਬ੍ਰਿਜਨਾਥ ਜੀ ਕੋਲ ਉਹਨਾਂ ਨੇ ਸੰਸਕ੍ਰਿਤ ਪੜ੍ਹੀ ਸੀ ਅਤੇ ਉਸ ਤੋਂ ਬਾਅਦ 7 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪੜ੍ਹਾਈ ਆਪਣੀ ਸ਼ੁਰੂ ਕੀਤੀ ਸੀ ਅਤੇ 9 ਸਾਲ ਦੀ ਉਮਰ ਦੇ ਵਿੱਚ ਉਹ ਫਾਰਸੀ ਅਤੇ ਅਰਬੀ ਸਿੱਖਣ ਲਈ ਜਾਂਦੇ ਨੇ ਮੁੱਲਾ ਕੁਤਬੁਦੀਨ ਕੋਲ। ਤਾਂ ਉਹਨਾਂ ਨੇ ਫਾਰਸੀ ਅਤੇ ਅਰਬੀ ਕਿਸ ਕੋਲ ਸਿੱਖੀ, ਇਹ ਵੀ ਤੁਸੀਂ ਯਾਦ ਰੱਖਣਾ, ਮੁੱਲਾ ਕੁਤਬੁਦੀਨ ਕੋਲੋਂ ਉਹ ਸਿੱਖਦੇ ਹਨ। ਤਾਂ ਮੁੱਲਾ ਕੁਤਬੁਦੀਨ ਵੀ ਉਹਨਾਂ ਦੀ ਜੋ ਵਿਲੱਖਣ ਪ੍ਰਤਿਭਾ ਸੀ ਉਹਨਾਂ ਨੂੰ ਉਸਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ, ਬਹੁਤ ਮਤਲਬ ਉਹਨਾਂ ਨੂੰ ਹੈਰਾਨੀ ਵੀ ਹੁੰਦੀ ਹੈ। ਤਾਂ ਜਿਸ ਤਰ੍ਹਾਂ ਕਿ ਆਪ ਹਿੰਦੂ ਫੈਮਿਲੀ ਦੇ ਨਾਲ ਸੰਬੰਧ ਰੱਖਦੇ ਸਨ ਤਾਂ ਜਨੇਊ ਦੀ ਰਸਮ ਹਿੰਦੂ ਫੈਮਿਲੀਜ਼ ਦੇ ਵਿੱਚ ਕੀਤੀ ਜਾਂਦੀ ਸੀ। ਤਾਂ 9 ਸਾਲ ਦੀ ਉਮਰ ਦੇ ਵਿੱਚ ਆਪ ਜੀ ਦੀ ਜਨੇਊ ਦੀ ਰਸਮ ਕੀਤੀ ਗਈ। ਤਾਂ ਆਪ ਉਸ ਟਾਈਮ ਦਾ ਜੋ ਇੱਕ ਮਤਲਬ ਕਿ ਮਿਲਦਾ ਹੈ ਵਾਕਿਆ ਉਹ ਹੈ ਕਿ ਆਪ ਜੀ ਨੇ ਆਪਣੀ ਵੱਡੀ ਭੈਣ ਬੇਬੇ ਨਾਨਕੀ ਤੋਂ ਪੁੱਛਿਆ ਕਿ ਤੁਸੀਂ ਤਾਂ ਮੇਰੇ ਤੋਂ ਵੱਡੇ ਹੋ ਤਾਂ ਤੁਹਾਡੀ ਵੀ ਇਹ ਜਨੇਊ ਦੀ ਰਸਮ ਹੋਈ ਸੀ? ਤਾਂ ਉਹਨਾਂ ਨੇ ਕਿਹਾ ਕਿ ਨਹੀਂ। ਤਾਂ ਇਹ ਸਵਾਲ ਉਹਨਾਂ ਨੇ ਪੰਡਿਤ ਹਰਦਿਆਲ ਜੋ ਕਿ ਉਹਨਾਂ ਦੇ ਫੈਮਿਲੀ ਦੇ ਮਤਲਬ ਉਹਨਾਂ ਦੇ ਪਰਿਵਾਰ ਦੇ ਪੁਰੋਹਿਤ ਹੁੰਦੇ ਸਨ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੋਏਗਾ ਪਰਿਵਾਰਾਂ ਦੇ ਪੁਰੋਹਿਤ ਕੋਲੋਂ ਇਹ ਜਨੇਊ ਦੀ ਰਸਮ ਕਰਵਾਈ ਜਾਂਦੀ ਸੀ। ਤਾਂ ਪੰਡਿਤ ਹਰਦਿਆਲ ਨੇ ਉਹਨਾਂ ਦੀ ਇਹ ਰਸਮ ਕੀਤੀ ਸੀ। ਤਾਂ ਉਹਨਾਂ ਕੋਲੋਂ ਉਹਨਾਂ ਨੇ ਇਹ ਪ੍ਰਸ਼ਨ ਪੁੱਛਿਆ। ਤਾਂ ਅਜਿਹੇ ਪ੍ਰਸ਼ਨ ਪੁੱਛ ਕੇ ਉਹ ਲੋਕਾਂ ਨੂੰ ਅਚੰਭੇ ਦੇ ਵਿੱਚ ਪਾ ਦਿੰਦੇ ਸਨ। ਤਾਂ ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪੜ੍ਹਾਈ ਤੋਂ ਬਾਅਦ ਮਤਲਬ ਕਿ ਹੋਰ ਗੱਲਾਂ ਦੇ ਵਿੱਚ ਰੱਬ ਦੀ ਭਗਤੀ ਦੇ ਵਿੱਚ ਉਹ ਲੀਨ ਰਹਿੰਦੇ ਸਨ, ਪਸ਼ੂ ਚਰਾਉਂਦੇ ਸਨ। ਤਾਂ ਇਹ ਪਸ਼ੂ ਚਰਾਉਣ ਵੇਲੇ ਵੀ ਉਹਨਾਂ ਦੇ ਕਈ ਮਤਲਬ ਕਹਾਣੀਆਂ ਸਾਖੀਆਂ ਤੁਹਾਨੂੰ ਸੁਣਨ ਨੂੰ ਮਿਲ ਜਾਣਗੀਆਂ ਜਿਹੜੀਆਂ ਕਿ ਤੁਸੀਂ ਪੜ੍ਹ ਸਕਦੇ ਹੋ। ਤਾਂ ਆਪ ਜੀ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਦੀ ਮੈਰਿਜ ਹੋਈ ਸੀ, ਉਹਨਾਂ ਦੇ ਪਤੀ ਦਾ ਨਾਮ ਸੀ ਸ਼੍ਰੀ ਜੈ ਰਾਮ। ਉਹਨਾਂ ਦੇ ਪਤੀ ਦਾ ਨਾਮ ਸੀ ਸ਼੍ਰੀ ਜੈ ਰਾਮ। ਤਾਂ ਆਪ ਸੁਲਤਾਨਪੁਰ ਲੋਧੀ ਵਿਖੇ ਆਪਣੀ ਵੱਡੀ ਭੈਣ ਬੇਬੇ ਨਾਨਕੀ ਅਤੇ ਜੈ ਰਾਮ ਜੀ ਦੇ ਨਾਲ ਸੁਲਤਾਨਪੁਰ ਲੋਧੀ ਵਿਖੇ ਆ ਜਾਂਦੇ ਨੇ। ਤਾਂ ਉੱਥੇ ਸੁਲਤਾਨਪੁਰ ਲੋਧੀ ਦੇ ਜੋ ਦੌਲਤ ਖਾਂ ਲੋਧੀ ਉਸ ਟਾਈਮ ਹੁੰਦਾ ਹੈ, ਤਾਂ ਉਸਦੇ ਮੋਦੀ ਖਾਨੇ ਦੇ ਵਿੱਚ ਆਪ ਜੀ ਦੀ ਨੌਕਰੀ ਲਗਵਾ ਦਿੱਤੀ ਜਾਂਦੀ ਹੈ। ਸ਼੍ਰੀ ਜੈ ਰਾਮ ਜੀ ਉਹਨਾਂ ਦੀ ਨੌਕਰੀ ਲਗਵਾ ਦਿੰਦੇ ਨੇ। ਤਾਂ ਉਹਨਾਂ ਨੂੰ ਜੋ ਵੀ ਮਤਲਬ ਕੰਮ ਉੱਥੇ ਮਿਲਦਾ ਹੈ ਉਸਨੂੰ ਬਹੁਤ ਬਖੂਬੀ ਨਿਭਾਉਂਦੇ ਹਨ, ਰਾਈਟ? ਤਾਂ ਉੱਥੇ ਮਤਲਬ ਕਿ 13-13 ਘਟਨਾ ਵਾਲੀ ਘਟਨਾ ਸਾਨੂੰ ਪਤਾ ਹੈ, ਬਹੁਤ ਹੀ ਮਸ਼ਹੂਰ ਹੈ ਕਿ 13-13 ਕਰਕੇ ਮਤਲਬ 13-13 ਰੱਬ ਨੂੰ, ਰੱਬ ਦਾ ਹੀ ਹੈ ਸਭ ਕੁਛ, ਇਸ ਤਰ੍ਹਾਂ ਦੇ ਨਾਲ ਮਤਲਬ ਉਹ ਤੋਲਦੇ ਰਹਿੰਦੇ ਸਨ, ਮਤਲਬ ਗਰੀਬਾਂ ਦੇ ਵਿੱਚ ਇਹ ਵੰਡ ਦਿੰਦੇ ਸਨ। ਅਤੇ ਇਸ ਨੂੰ ਦੇਖਦੇ ਹੋਏ ਮਤਲਬ ਇਸ ਜਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੀਆਂ ਜੋ ਆਪਣਾ ਜੋ ਕੰਮ ਸੀ ਆਪਣੀ ਜੋ ਵੀ ਉਹਨਾਂ ਦੀ ਦਿੱਤਾ ਗਿਆ ਸੀਗਾ ਤਾਂ ਬਹੁਤ ਵਧੀਆ ਤਰ੍ਹਾਂ ਨਾਲ ਉਹਨਾਂ ਨੇ ਨਿਭਾਇਆ। ਤਾਂ ਉਹਨਾਂ ਦੇ ਮਾਲਕ ਜੋ ਸਨ ਉਹ ਬਹੁਤ ਉਹਨਾਂ ਤੋਂ ਪ੍ਰਭਾਵਿਤ ਹੋਏ।
सुल्तानपुर लोधी विखे रहिंदे होए ही इह असीं याद रखना है नदी वेई सुल्तानपुर लोधी विखे रहिंदे होए वेई नदी दे विच ਉਹ ਇੱਕ ਵਾਰ ਇਸ਼ਨਾਨ ਕਰਨ ਜਾਂਦੇ ਨੇ ਜਿਸ ਤਰ੍ਹਾਂ ਕਿ ਹਰ ਰੋਜ਼ ਉਹਨਾਂ ਦਾ ਇਹ ਨਿਤਨੇਮ ਸੀ ਹਰ ਰੋਜ਼ ਉਹ ਵੇਈ ਨਦੀ ਦੇ ਵਿੱਚ ਸਵੇਰੇ ਉੱਠ ਕੇ ਇਸ਼ਨਾਨ ਕਰਨ ਜਾਂਦੇ ਸੀ ਤਾਂ ਉਸ ਤੋਂ ਬਾਅਦ ਉਹ ਆਪਣੀ ਮਤਲਬ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਕੇ ਜਿਸ ਤਰ੍ਹਾਂ ਵੀ ਆਪਾਂ ਮੈਡੀਟੇਸ਼ਨ ਜੋ ਵੀ ਆਪਾਂ ਕਹਿਣਾ ਹੈ ਉਸਦੇ ਵਿੱਚ ਲੀਨ ਹੋ ਜਾਂਦੇ ਸਨ ਸੁਲਤਾਨਪੁਰ ਲੋਧੀ ਵਿਖੇ ਉਹਨਾਂ ਦਾ ਜੋ ਬਚਪਨ ਦਾ ਸਾਥੀ ਮਰਦਾਨਾ ਉਹ ਵੀ ਉਹਨਾਂ ਦੇ ਨਾਲ ਸੀ ਤਾਂ ਮਰਦਾਨਾ ਦੀ ਵੀ ਮਤਲਬ ਇਹ ਘਟਨਾ ਜੋ ਹੈ ਬਹੁਤ ਦਿਲਚਸਪ ਹੈ ਆਪਾਂ ਬਾਅਦ ਦੇ ਵਿੱਚ ਕਰਾਂਗੇ ਸੁਲਤਾਨਪੁਰ ਲੋਧੀ ਵਿੱਚ ਉਹ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਗਏ ਤਾਂ 3 ਦਿਨ ਅਤੇ 3 ਰਾਤ ਤੱਕ ਉਹ ਵਾਪਸ ਨਹੀਂ ਆਏ ਤਾਂ ਮਰਦਾਨਾ ਜੀ ਉਸ ਟਾਈਮ ਵੇਈ ਨਦੀ ਦੇ ਕਿਨਾਰੇ 'ਤੇ ਬੈਠੇ ਹੋਏ ਸਨ ਉਹਨਾਂ ਨੂੰ ਉਹਨਾਂ ਨੇ ਦੇਖਿਆ ਕਿ ਹਰ ਰੋਜ਼ ਦੀ ਤਰ੍ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨਦੀ ਦੇ ਵਿੱਚ ਜਾਣ ਲੱਗੇ ਨੇ ਇਸ਼ਨਾਨ ਕਰਨ ਦੇ ਲਈ ਪਰ ਉਹਨਾਂ ਨੇ ਫਿਰ ਕਾਫੀ ਦੇਰ ਜਦੋਂ ਹੋ ਗਈ ਉਹਨਾਂ ਨੂੰ ਤਾਂ ਉਹਨਾਂ ਦਾ ਮਨ ਘਬਰਾਉਣ ਲੱਗਿਆ ਤਾਂ ਉਹਨਾਂ ਨੇ ਫਿਰ ਲੋਕ ਇਕੱਠੇ ਕਰ ਲਏ ਰੌਲਾ ਪਾ ਕੇ ਲੋਕ ਇਕੱਠੇ ਹੋ ਗਏ ਉਹਨਾਂ ਦੇ ਤਾਂ ਮਤਲਬ ਲੋਕਾਂ ਨੇ ਸਮਝਿਆ ਕਿ ਸ਼ਾਇਦ ਗੁਰੂ ਜੀ ਨਦੀ ਦੇ ਵਿੱਚ ਸ਼ਾਇਦ ਡੁੱਬ ਗਏ ਨੇ ਤਾਂ ਸੁਲਤਾਨਪੁਰ ਲੋਧੀ ਰਹਿੰਦੇ ਹੋਏ ਇਹ ਮਤਲਬ ਹੋਇਆ ਤਾਂ ਦੌਲਤ ਖਾਂ ਲੋਧੀ ਜੋ ਸੀ ਉਸਨੇ ਨਦੀ ਨੂੰ ਮਤਲਬ ਨਦੀ ਦੇ ਵਿੱਚ ਗੁਰੂ ਜੀ ਦੀ ਭਾਲ ਵੀ ਕਰਵਾਈ ਤਾਂ ਗੁਰੂ ਨਾਨਕ ਦੇਵ ਜੀ ਨੂੰ ਲੱਭਿਆ ਨਹੀਂ ਜਾ ਸਕਿਆ 3 ਦਿਨ ਬਾਅਦ ਉਹ ਨਦੀ ਦੇ ਵਿੱਚੋਂ ਮਤਲਬ ਕਿ ਜਦੋਂ ਵਾਪਿਸ ਆਏ ਅਪੀਅਰ ਹੁੰਦੇ ਨੇ ਜਦੋਂ ਰੀਅਪੀਅਰ ਜਦੋਂ ਹੋਏ ਸਨ ਤਾਂ ਉਹਨਾਂ ਨੇ ਸੰਦੇਸ਼ ਦਿੱਤਾ ਨਾ ਕੋਈ ਹਿੰਦੂ ਨਾ ਮੁਸਲਮਾਨ ਨਾ ਕੋਈ ਹਿੰਦੂ ਨਾ ਮੁਸਲਮਾਨ ਦਾ ਅਰਥ ਹੈ ਕਿ ਨਾ ਹੀ ਕੋਈ ਹਿੰਦੂ ਹੈ ਨਾ ਹੀ ਕੋਈ ਮੁਸਲਮਾਨ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਮਤਲਬ ਉਸ ਟਾਈਮ 'ਤੇ ਲੋਕ ਇੰਨੇ ਵਹਿਮਾਂ ਭਰਮਾਂ ਦੇ ਵਿੱਚ ਜਾਤ ਪਾਤ ਦੇ ਭੇਦ ਦੇ ਵਿੱਚ ਇੰਨੇ ਫਸੇ ਹੋਏ ਸਨ ਕਿ ਲੋਕਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਇੱਕ ਦੂਜੇ ਦੇ ਧਰਮ ਦੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਸੀ ਤਾਂ ਇਸ ਨਫ਼ਰਤ ਦੇ ਹਮੇਸ਼ਾ ਹੀ ਖਿਲਾਫ਼ ਸਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹ ਹਮੇਸ਼ਾ ਇੱਕ ਰੱਬ ਦੇ ਵਿੱਚ ਵਿਸ਼ਵਾਸ ਰੱਖਦੇ ਸਨ ਉਹਨਾਂ ਦਾ ਅਲੱਗ ਅਲੱਗ ਧਰਮਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਸੀ ਉਹ ਕਹਿੰਦੇ ਸਨ ਕਿ ਪਰਮਾਤਮਾ ਨੂੰ ਯਾਦ ਕਰਨ ਦੇ ਢੰਗ ਅਲੱਗ ਹੋ ਸਕਦੇ ਨੇ ਪਰ ਪਰਮਾਤਮਾ ਜੋ ਹੈ ਉਹ ਇੱਕ ਹੀ ਹੈ ਤਾਂ ਉਸ ਤੋਂ ਬਾਅਦ ਇਸ ਘਟਨਾ ਤੋਂ ਮਤਲਬ ਉਹਨਾਂ ਦੀ ਐਨਲਾਈਟਨਮੈਂਟ ਜਿਸ ਨੂੰ ਅਸੀਂ ਕਹਿੰਦੇ ਹਾਂ ਉਸ ਦੇ ਨਾਲ ਜੋੜਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹ ਆਪਣੇ ਮਿਸ਼ਨਰੀ ਐਕਟੀਵਿਟੀਜ਼ ਜੋ ਹਨ ਉਹ ਸ਼ੁਰੂ ਕਰ ਦਿੰਦੇ ਨੇ ਤਾਂ ਉਸ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਮਰਦਾਨਾ ਜੀ ਬਾਰੇ ਮਰਦਾਨਾ ਜੀ ਜੋ ਸਨ ਇਹ ਇਹਨਾਂ ਦਾ ਨਾਮ ਕਿਸ ਤਰ੍ਹਾਂ ਪਿਆ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਜਿਸ ਤਰ੍ਹਾਂ ਮਤਲਬ ਛੋਟੀ ਉਮਰ ਤੋਂ ਹੀ ਇੱਧਰ ਉੱਧਰ ਘੁੰਮ ਮਤਲਬ ਚਲੇ ਜਾਂਦੇ ਸਨ ਤਾਂ ਘੁੰਮਦੇ ਹੋਏ ਇੱਕ ਘਰ ਦੇ ਵਿੱਚ ਇੱਕ ਔਰਤ ਮਤਲਬ ਵਿਲਾਪ ਕਰ ਰਹੀ ਸੀ ਆਪਣੇ ਪੁੱਤਰ ਨੂੰ ਆਪਣੀ ਗੋਦੀ ਦੇ ਵਿੱਚ ਲੈ ਕੇ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਵਿਲਾਪ ਦਾ ਕਾਰਨ ਕੀ ਹੈ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਇਹ ਪੁੱਤਰ ਵੀ ਮਰ ਜਾਏਗਾ ਕਿਉਂਕਿ ਜਿਸ ਤਰ੍ਹਾਂ ਕਿ ਪਹਿਲਾਂ ਮੇਰੇ ਨਾਲ ਹੋਇਆ ਮੇਰੇ ਸਾਰੇ ਮਤਲਬ 3-4 ਪੁੱਤਰ ਜੋ ਵੀ ਹੋਏ ਉਹ ਮਤਲਬ ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹ ਪ੍ਰਭੂ ਨੂੰ ਪਿਆਰੇ ਹੋ ਜਾਂਦੇ ਹਨ ਇਸ ਦਾ ਮਤਲਬ ਕਾਰਨ ਸਾਨੂੰ ਨਹੀਂ ਪਤਾ ਲੱਗਿਆ ਤਾਂ ਇਸ ਨੂੰ ਉਸ ਬਾਲਕ ਦਾ ਨਾਮ ਉਸਦੀ ਮਾਤਾ ਨੇ ਰੱਖਿਆ ਹੋਇਆ ਸੀ ਮਰ ਜਾਣਾ ਕਿ ਇਸਨੇ ਵੀ ਮਰ ਹੀ ਜਾਣਾ ਹੈ ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੁਸੀਂ ਇਸ ਨੂੰ ਮੇਰੀ ਗੋਦ ਦੇ ਵਿੱਚ ਬਿਠਾਓ ਛੋਟੇ ਬਾਲਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੋਦ ਦੇ ਵਿੱਚ ਬੱਚੇ ਨੂੰ ਬਿਠਾਇਆ ਜਾਂਦਾ ਤਾਂ ਗੁਰੂ ਜੀ ਕਹਿੰਦੇ ਹਨ ਕਿ ਇਹ ਬਾਲਕ ਜੋ ਹੈ ਇਹ ਮਰ ਇਹ ਇਸਨੂੰ ਕੁਛ ਨਹੀਂ ਹੋਵੇਗਾ ਇਸਨੂੰ ਮੇਰੇ ਹਵਾਲੇ ਕਰ ਦਿਓ ਤਾਂ ਇਸ ਦਾ ਨਾਮ ਜੋ ਹੈ ਹੁਣ ਇਹ ਮਰਦਾ ਨਹੀਂ ਹੈ ਹੁਣ ਇਹ ਮਰਦਾ ਨਾ ਹੈ ਨਹੀਂ ਮਰੇਗਾ ਹੁਣ ਇਹ ਤਾਂ ਉਦੋਂ ਤੋਂ ਭਾਈ ਜੀ ਮਤਲਬ ਭਾਈ ਮਰਦਾਨਾ ਜੀ ਦਾ ਨਾਮ ਮਰਦਾਨਾ ਪੈ ਗਿਆ ਅਤੇ ਹਮੇਸ਼ਾ ਲਈ ਉਹ ਗੁਰੂ ਜੀ ਦਾ ਸਾਥੀ ਬਣ ਗਿਆ ਭਾਈ ਬਾਲਾ ਅਤੇ ਭਾਈ ਮਰਦਾਨਾ ਦੋ ਉਹਨਾਂ ਦੇ ਸਖਾ ਸਨ ਦੋ ਉਹਨਾਂ ਦੇ ਗੁਰੂ ਜੀ ਦੇ ਮਿੱਤਰ ਸਨ ਜਿਨ੍ਹਾਂ ਦਾ ਨਾਮ ਹਮੇਸ਼ਾ ਹੀ ਸਾਨੂੰ ਸੁਣਨ ਨੂੰ ਮਿਲਦਾ ਹੈ ਸ਼੍ਰੀ ਗੁਰੂ ਜੀ ਦੀ ਜਦੋਂ ਵੀ ਗੱਲ ਆਉਂਦੀ ਹੈ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ ਸ਼੍ਰੀ ਗੁਰੂ ਗੋਬਿੰਦ ਸ਼੍ਰੀ ਗੁਰੂ ਨਾਨਕ ਦੇਵ ਜੀ ਗਾਉਂਦੇ ਸਨ ਪ੍ਰਭੂ ਦੀ ਉਸਤਤ ਦੇ ਵਿੱਚ ਉਹ ਗਾਉਣਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਪਸੰਦ ਸੀ ਉਹਨਾਂ ਦੀ ਆਵਾਜ਼ ਵੀ ਬਹੁਤ ਮਤਲਬ ਅੱਛੀ ਸੀ ਤਾਂ ਭਾਈ ਬਾਲਾ ਜੀ ਹਿੰਦੂ ਸਨ ਅਤੇ ਭਾਈ ਮਰਦਾਨਾ ਜੀ ਮੁਸਲਮਾਨ ਸਨ
ਤਾਂ ਇੱਥੋਂ ਹੀ ਸਾਨੂੰ ਸੰਦੇਸ਼ ਮਿਲਦਾ ਹੈ ਕਿ ਉਹਨਾਂ ਨੇ ਹਿੰਦੂ ਅਤੇ ਮੁਸਲਮਾਨ ਦੋਨਾਂ ਨੂੰ ਆਪਣਾ ਮਿੱਤਰ ਬਣਾਇਆ ਹੋਇਆ ਸੀ। ਦੋਨੋਂ ਹਮੇਸ਼ਾ ਹੀ ਉਹਨਾਂ ਦੇ ਨਾਲ ਚੱਲੇ ਕਿਉਂਕਿ ਉਹ ਜਾਤ ਪਾਤ ਨੂੰ ਮੰਨਦੇ ਹੀ ਨਹੀਂ ਸਨ। ਤਾਂ ਉਹ ਮੰਨਦੇ ਸਨ ਕਿ ਮਨੁੱਖ ਜੋ ਕੰਮ ਕਰਦਾ, ਮਨੁੱਖ ਦੇ ਜੋ ਕਰਮ ਹੁੰਦੇ ਹਨ ਉਹੀ ਉਸਨੂੰ ਚੰਗਾ ਜਾਂ ਮਾੜਾ ਬਣਾਉਂਦੇ ਹਨ। ਤਾਂ ਹੁਣ ਗੱਲ ਕਰਦੇ ਹਾਂ ਕਿ ਉਸ ਤੋਂ ਬਾਅਦ ਜਦੋਂ ਵੇਈ ਨਦੀ ਤੋਂ ਉਹਨਾਂ ਦੀ ਰੀਅਪੀਅਰੈਂਸ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹ ਆਪਣੇ ਮਿਸ਼ਨਰੀ ਦੌਰੇ ਸ਼ੁਰੂ ਕਰ ਦਿੰਦੇ ਹਨ। ਤਾਂ ਇਸ ਲਈ ਮੇਨ ਜੋ ਕਿਹਾ ਜਾਂਦਾ ਹੈ ਉਹਨਾਂ ਦੀਆਂ ਚਾਰ ਉਦਾਸੀਆਂ ਮੰਨੀਆਂ ਜਾਂਦੀਆਂ ਨੇ। ਪੰਜਵੀਂ ਉਦਾਸੀ ਜੋ ਸੀ ਉਹਨਾਂ ਨੇ ਪੰਜਾਬ ਦੇ ਵਿਦਿਨ ਇਲਾਕਿਆਂ ਦੇ ਵਿੱਚ ਕੀਤੀ। ਚਾਰ ਉਦਾਸੀਆਂ ਤਾਂ ਉਹਨਾਂ ਨੇ ਮਤਲਬ ਇੱਧਰ ਉੱਧਰ ਦੂਸਰੇ ਦੇਸ਼ਾਂ ਦੇ ਵਿੱਚ ਕੀਤੀਆਂ ਅਤੇ ਪੰਜਵੀਂ ਉਦਾਸੀ ਉਹਨਾਂ ਨੇ ਵਿਦਿਨ ਪੰਜਾਬ ਮੰਨੀ ਜਾਂਦੀ ਹੈ। ਤਾਂ ਚੱਲਦੇ ਹਾਂ ਉਦਾਸੀਆਂ ਬਾਰੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਦੇਖ ਲੈਂਦੇ ਹਾਂ। ਪਹਿਲੀ ਉਦਾਸੀ ਜੋ ਸੀ ਉਹਨਾਂ ਦੀ ਸੁਲਤਾਨਪੁਰ ਤੁਲੰਬਾ ਮੁਲਤਾਨ ਦੇ ਵਿੱਚ ਤੁਲੰਬਾ ਵਿਖੇ ਉਹਨਾਂ ਨੂੰ ਇੱਕ ਠੱਗ ਮਿਲਦਾ ਹੈ ਜਿਸਦਾ ਨਾਮ ਤੁਸੀਂ ਯਾਦ ਰੱਖਣਾ ਹੈ, ਸੱਜਣ ਠੱਗ ਮਿਲਦਾ ਹੈ ਜੋ ਕਿ ਜੋ ਟਰੈਵਲਰਸ ਹੁੰਦੇ ਨੇ, ਯਾਤਰੀ ਹੁੰਦੇ ਨੇ, ਉਹਨਾਂ ਦੇ ਸਮਾਨ ਨੂੰ ਚੱਕ ਕੇ ਲੈ ਜਾਂਦਾ ਸੀ ਇਹ ਸੱਜਣ ਠੱਗ, ਉਹਨਾਂ ਚੋਰੀਆਂ ਕਰ ਲੈਂਦਾ ਸੀ। ਤਾਂ ਉਸਨੂੰ ਸਹੀ ਰਾਹ 'ਤੇ ਪਾਉਂਦੇ ਹਨ ਸ਼੍ਰੀ ਗੁਰੂ ਨਾਨਕ ਦੇਵ ਜੀ। ਇਸ ਤਰ੍ਹਾਂ ਆਪਣੀਆਂ ਉਦਾਸੀਆਂ ਵੇਲੇ ਵੱਖ ਵੱਖ ਧਰਮਾਂ ਦੇ ਲੋਕਾਂ ਨੂੰ ਮਿਲਦੇ ਹਨ, ਵੱਖ ਵੱਖ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ ਹਨ, ਵੱਖ ਵੱਖ ਕੰਮ ਕਰਨ ਵਾਲੇ ਲੋਕਾਂ ਨੂੰ ਗੁਰੂ ਜੀ ਮਿਲਦੇ ਹਨ ਅਤੇ ਉਹਨਾਂ ਨੂੰ ਸਹੀ ਰਾਹ ਵਿਖਾਉਂਦੇ ਹਨ, ਕਈ ਵਾਰਤਾਲਾਪ ਵੀ ਉਹਨਾਂ ਦੇ ਨਾਲ ਹੁੰਦੇ ਹਨ, ਤਾਂ ਜੋ ਕਿ ਬਹੁਤ ਮਸ਼ਹੂਰ ਨੇ। ਇਸ ਤੋਂ ਬਾਅਦ ਪਹਿਲੀ ਉਦਾਸੀ ਦੇ ਵੇਲੇ ਪਾਨੀਪਤ, ਦਿੱਲੀ, ਬਨਾਰਸ, ਕਾਮਰੂਪ ਜੋ ਕਿ ਅਸਾਮ ਦੀ ਗੱਲ ਅਸੀਂ ਕਰ ਰਹੇ ਹਾਂ, ਸੈਦਪੁਰ ਪਾਕਿਸਤਾਨ ਵਿਖੇ। ਤਾਂ ਸੈਦਪੁਰ ਦੀ ਤੁਸੀਂ ਇਹ ਗੱਲ ਯਾਦ ਰੱਖਣੀ ਹੈ ਕਿ ਸੈਦਪੁਰ ਤੋਂ ਜਦੋਂ ਉਹ ਵਾਪਿਸ ਆ ਰਹੇ ਸਨ ਉਦਾਸੀ ਤੋਂ, ਤਾਂ ਉਹਨਾਂ ਨੂੰ ਉਸ ਟਾਈਮ 'ਤੇ ਬਾਬਰ ਨੇ ਇਨਵੇਡ ਕੀਤਾ ਹੋਇਆ ਸੀ। ਤਾਂ ਬਾਬਰ ਇੱਥੇ ਉਹਨਾਂ ਨੂੰ ਮਤਲਬ ਭਾਈ ਮਰਦਾਨਾ ਜੀ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕੈਦ ਕਰ ਲੈਂਦਾ ਹੈ ਪਰ ਜਲਦ ਹੀ ਫਿਰ ਛੱਡ ਦਿੰਦਾ ਹੈ। ਬਾਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਜਾਬਰ ਦਾ ਨਾਮ ਦਿੰਦੇ ਹਨ, ਬਹੁਤ ਜ਼ਾਲਿਮ ਮਤਲਬ ਨਾਮ ਦਿੰਦੇ ਹਨ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਮਤਲਬ ਬਾਣੀ ਦੇ ਵਿੱਚ ਵੀ ਹੈ, ਇਹ ਕਥਨ ਵੀ ਹੈ, ਏਤੀ ਮਾਰ ਪਈ ਕੁਰਲਾਣਾ ਤੈ ਕੀ ਦਰਦ ਨਾ ਆਇਆ, ਕਿ ਇੰਨੀ ਮਤਲਬ ਲੋਕਾਂ 'ਤੇ ਜ਼ੁਲਮ ਹੋ ਰਿਹਾ ਹੈ, ਇੰਨਾ ਲੋਕਾਂ 'ਤੇ ਅੱਤਿਆਚਾਰ ਹੋ ਰਿਹਾ ਹੈ ਕਿ ਮਤਲਬ ਕਿੰਨੇ ਦਰਦ ਵਾਲੀ ਗੱਲ ਹੈ, ਤੈਨੂੰ ਦਰਦ ਨਾ ਆਇਆ। ਤਾਂ ਦੂਸਰੀ ਉਦਾਸੀ ਦੀ ਗੱਲ ਕਰੀਏ ਤਾਂ ਦੱਖਣ ਵਿੱਚੋਂ ਸ਼੍ਰੀਲੰਕਾ ਜਾਂਦੇ ਨੇ, ਸਿਲੋਨ ਜਿਸਨੂੰ ਲਿਖਿਆ ਜਾਂਦਾ ਹੈ। ਤੀਸਰੀ ਉਦਾਸੀ ਵੇਲੇ ਉਹ ਜਾਂਦੇ ਨੇ ਉੱਤਰ ਵੱਲ, ਕਸ਼ਮੀਰ, ਨੇਪਾਲ, ਸਿੱਕਿਮ, ਤਿੱਬਤ, ਰਾਈਟ। ਤਾਂ ਚੌਥੀ ਉਦਾਸੀ ਵੇਲੇ ਉਹ ਅਰਬ ਕੰਟਰੀਜ਼ ਵੱਲ ਜਾਂਦੇ ਨੇ, ਮੱਕਾ, ਮਦੀਨਾ, ਬਗਦਾਦ ਦੀ ਅਸੀਂ ਗੱਲ ਕਰਦੇ ਹਾਂ। ਤਾਂ ਮਤਲਬ ਆਪਣੇ ਸਿੱਖਿਆਵਾਂ ਦੇ ਪ੍ਰਚਾਰ ਦੇ ਲਈ, ਆਪਣੀਆਂ ਸਿੱਖਿਆਵਾਂ ਨੂੰ ਫੈਲਾਉਣ ਦੇ ਲਈ, ਸਪਰੈਡ ਕਰਨ ਦੇ ਲਈ ਉਹ ਉਦਾਸੀਆਂ ਕਰਦੇ ਨੇ। ਤਾਂ ਇਹ ਉਦਾਸੀਆਂ ਉਹਨਾਂ ਨੇ ਪੈਦਲ ਹੀ ਕੀਤੀਆਂ, ਰਾਈਟ। ਤਾਂ ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਸਨ। ਤਾਂ ਇੱਕ ਉਦਾਸੀਆਂ ਦੇ ਦੌਰਾਨ ਹੀ ਉਹਨਾਂ ਨੂੰ ਕਾਲਾ ਜਾਦੂ ਕਰਨ ਵਾਲੀ ਇੱਕ ਔਰਤ ਨੂਰ ਸ਼ਾਹ ਮਿਲਦੀ ਹੈ ਅਤੇ ਹੋਰ ਭਾਈ ਲਾਲੋ ਅਤੇ ਮਲਿਕ ਭਾਗੋ ਦੀ ਘਟਨਾ ਵੀ ਸਾਨੂੰ ਪਤਾ ਹੈ। ਭਾਈ ਲਾਲੋ ਜੋ ਸੀ ਇਹ ਤਰਖਾਣ ਸੀ, ਰਾਮਗੜੀਆ ਜਿਸਨੂੰ ਅੱਜ ਕੱਲ੍ਹ ਕਿਹਾ ਜਾਂਦਾ ਹੈ, ਰਾਮਗੜੀਆ ਕਲੈਨ ਦੇ ਵਿੱਚੋਂ ਇਹ ਸੰਬੰਧ ਰੱਖਦੇ ਸਨ ਭਾਈ ਲਾਲੋ ਜੀ। ਤਾਂ ਇਹ ਭਾਈ ਲਾਲੋ ਅਤੇ ਮਲਿਕ ਭਾਗੋ ਜੋ ਸੀ ਇਹ ਸਰਕਾਰੀ ਨੌਕਰ ਸੀ। ਤਾਂ ਮਲਿਕ ਭਾਗੋ ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਮਤਲਬ ਆਪਣੇ ਘਰ ਦਾਵਤ 'ਤੇ ਬੁਲਾਉਂਦਾ ਹੈ। ਤਾਂ ਉਸ ਦੇ ਘਰ ਨਾ ਜਾ ਕੇ ਗੁਰੂ ਜੀ ਭਾਈ ਲਾਲੋ ਦੇ ਘਰ ਜਾਂਦੇ ਨੇ। ਤਾਂ ਭਾਈ ਲਾਲੋ ਦੀ ਰੋਟੀ ਨਿਚੋੜ ਕੇ ਉਸ ਤੋਂ ਬਾਅਦ ਉਹ ਮਤਲਬ ਮਲਿਕ ਭਾਗੋ ਪੁੱਛਦਾ ਹੈ ਕਿ ਮੇਰੇ ਘਰ ਇੰਨੇ ਜ਼ਿਆਦਾ ਪਕਵਾਨ ਬਣੇ ਹੋਏ ਨੇ, ਤੁਸੀਂ ਇਸ ਮਤਲਬ ਕਿ ਤਰਖਾਣ ਦੇ ਘਰ ਰੋਟੀ ਖਾਣ ਆਏ ਹੋ? ਤਾਂ ਸ਼੍ਰੀ ਗੁਰੂ ਜੀ ਮਲਿਕ ਭਾਗੋ ਅਤੇ ਭਾਈ ਲਾਲੋ ਦੀ ਰੋਟੀ ਆਪਣੇ ਹੱਥਾਂ ਵਿੱਚ ਲੈਂਦੇ ਨੇ, ਭਾਈ ਲਾਲੋ ਦੀ ਰੋਟੀ ਨਿਚੋੜਦੇ ਨੇ ਤਾਂ ਦੁੱਧ ਦੀਆਂ ਮਤਲਬ ਡ੍ਰੌਪਸ ਗਿਰਦੀਆਂ ਨੇ, ਅਤੇ ਮਲਿਕ ਭਾਗੋ ਦੀ ਰੋਟੀ ਨਿਚੋੜਦੇ ਨੇ ਤਾਂ ਖੂਨ ਦੀ ਧਾਰਾ ਵਹਿੰਦੀ ਹੈ ਕਿ ਉਸਨੇ ਮਤਲਬ ਗਰੀਬਾਂ ਦਾ ਖੂਨ ਚੂਸ ਕੇ ਆਪਣਾ ਜੋ ਹੈ ਧਨ ਇਕੱਠਾ ਕੀਤਾ ਹੈ ਅਤੇ ਭਾਈ ਲਾਲੋ ਨੇ ਮਿਹਨਤ ਦੀ ਕਮਾਈ ਕੀਤੀ ਹੈ। ਤਾਂ ਇਸ ਤਰ੍ਹਾਂ ਸ਼੍ਰੀ ਗੁਰੂ ਜੀ ਮਿਹਨਤ ਦੀ ਹੱਕ ਸੱਚ ਦੀ ਕਮਾਈ ਕਰਨ ਲਈ ਹਮੇਸ਼ਾ ਕਹਿੰਦੇ ਸਨ, ਇਹੀ ਉਹਨਾਂ ਦੀ ਸਿੱਖਿਆ ਸੀ। ਅਤੇ ਪੰਜਵੀਂ ਉਦਾਸੀ ਉਹਨਾਂ ਨੇ ਕੀਤੀ ਪੰਜਾਬ ਦੇ ਇਲਾਕਿਆਂ ਦੇ ਵਿੱਚ, ਠੀਕ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਕੀ ਸੀ? ਵੰਡ ਛਕੋ, ਨਾਮ ਜਪੋ, ਸਭ ਤੋਂ ਪਹਿਲਾਂ ਨਾਮ ਜਪੋ, ਕਿਰਤ ਕਰੋ,
ਅਤੇ ਵੰਡ ਛਕੋ। नाम जपो, प्रभु का सिमरन करो हमेशा, मतलब काम करते हुए भी श्री गुरु नानक देव जी प्रभु का सिमरन करते रहते सन। किरत करो, मेहनत की कमाई करनी चाहिए है, किसी दी मतलब किसी नू तंग करके किसी नू परेशान करके नहीं, मतलब कुछ भी असी सानू कुछ भी कमाना चाहिए, वंड के छकना चाहिए है। तो यह उन्होंने मुख जो उन्होंने सिक्ख्यावान का आधार से। इस तो इलावा उन्होंने हउमे तो मतलब होमे तो वह कहते सन कि मनुख नू हंकार तो हमेशा बचना चाहिए है। होमे ही काम क्रोध जो मतलब कि पंज ऐब जिन्हां नू कहा जाता है, काम क्रोध लोभ मोह ते हंकार, इन्हों का यह आधार बनता है। तो इन्हों तो बचन की श्री गुरु नानक देव जी ने सिक्ख्या दी, हुक्म दे विच रहन दी कि जो भी परमात्मा की रजा है, परमात्मा का हुक्म है, उसकी विच रहन दी, उसके विच खुश रहन दी उन्होंने रजा की कि जिथे भी परमात्मा ने रखा हुआ है उत्थे सानू खुश जो है रहना चाहिए है। बाकी आपस दे विच सद्भावना, लोगों के नाल सद्भावना रखन दी, प्रेम पूर्वक रहन दी उन्होंने हमेशा सिख्या दी। तो इस तो बाद है कि उस तो बाद उन्होंने करतारपुर नाम का एक पिंड बसाया सी। करतारपुर का जो मतलब है, करतार दा पुर, करतार दा शहर, करतार मतलब परमात्मा, तो परमात्मा दा शहर उन्होंने बसाया सी। अपनी जिंदगी दे जो अखीरले अपने जीवन दे जो अखीरले साल सन उन्होंने वो इत्थे ही बतीत किते करतारपुर विखे। यह करतारपुर जो है वो रावी नदी के सज्जे कंडे ते, तुसी याद रखना है, रावी नदी के सज्जे कंडे ते उन्होंने यह वसाया सी। ता लंगर प्रथा दी उन्होंने इत्थे स्थापना की। लंगर मतलब अपनी जात पात ऊंच नीच दे भेद नू खत्म करके उसनू भुल के मतलब इकट्ठे बैठ के हर जात दे बंदे दा, चाहे वह अमीर है, गरीब है, उच्ची जात दा है, मतलब जो भी बनिया हुई ने मनतावां, तो उन्होंने भुल के सांझी रसोई की उन्होंने स्थापना की। तो इसनू उन्होंने बहुत लंगर ते लंगर दी प्रथा उन्होंने बहुत तरजीह दिंदे सन श्री गुरु जी। आप जी की बाणी जप जी साहब, आसा दी वार, सोदर मलार, माझे दी वार, पट्टी बारह मां, ओंकार सिद्ध गोष्ट, तो 19 रागां दे विच श्री गुरु नानक देव जी के 947 शब्द हैं। जप जी साहब जो है यह गुरु ग्रंथ साहिब दे विच सब तो पहला दर्ज है। जप जी साहिब दे विच मूल मंत्र है, मूल मंत्र 38 पौड़ियां ने, दो श्लोक हैं। मूल मंत्र एक ओंकार सतनाम करता पुरख निरभउ निरवै अर अकाल मूरत अजूनी सैभंग गुरप्रसाद। तो इस दे विच परमात्मा दी गुणा दी बखान करते हैं, परमात्मा दा मतलब जो स्वरूप है उसकी वह बखान करते हैं। एक ओंकार परमात्मा एक है, वो उही मतलब सृष्टि का रचनाकार है, जो कायनात का रचनाकार है, परमात्मा ही रचन वाला है। तो निरपौ है, किसे भय तो रहित है, वैर तो रहित है, ठीक है। तो अजूनी सैभंग मतलब किसे जो अजून दे विच ओह नहीं आया, अकाल है, किसे अकाल दे विच किसे काल दे विच बजया होया नहीं है, समय तो परे है, समय दे विच उसनू मतलब असी गल नहीं कर सकते, समय तो परे है जो सच्चा परमात्मा है। तो गुरु नू श्री गुरु नानक देव जी बहुत तरजीह दिंदे सन, गुरु नू मतलब गुरु ही परमात्मा नू मिलाउण दी राह है। गुरु ही गुरबाणी, गुरु तो ही सानू गुरबाणी दा ज्ञान हुंदा है। तो गुरु नू बहुत उच्ची पदवी श्री गुरु नानक देव जी दिंदे सन। इस तो बाद आसा दी वार, उस यह मतलब ये सारा कुछ असी याद रखांगे। सिद्ध गोष्ट जे असी गल करदे हाँ, तो सिद्ध गोष्ट दे विच हिमालय दे जो साधु सन जिन्होंने मतलब कि त्याग दिंदे, जो जिन्होंने कि संसार नू त्यागया होया सी, उन्हां दे नाल वार्तालाप है। 3 साधु मन्ने जांदे हन, तां उन्हां दे नाल श्री गुरु नानक देव जी दे वार्तालाप बारे डिस्क्रिप्शन है सिद्ध गोष्ट दे विच। तो 12 माह यह मैं आप पढ़ी हुई है, बहुत ही प्यारी रचना, बहुत ही खूबसूरत रचना। तो जो 12 महीने होंगे हैं वह किस तरह
श्री मतलब किस तरह श्री गुरु नानक देव जी ने दस्या है कि मनुख दे मन नू मनुख दी दिनचर्या नू प्रभावित करदे ने, इह दस्या होया है कि जिस तरह जू मतलब गर्मी जदों पैंदी है तां धरती तपदी है, तां इसे तरह श्री गुरु नानक देव जी थोड़ा जिहा कंपैरिजन करदे ने कि जिहड़ा बंदा हमेशा जिहड़ा बंदे दा दिमाग हमेशा तपे ही रहिंदा है, जिहड़ा मतलब थोड़ा गर्म सुभाअ दा है, बाहर चाहे ठंड पै रही होवे, बाहर चाहे गड़े पै रहे होन, पर मन दे विच उहदे उबाल ही उठदे रहिंदे ने। तां मतलब मनुख दा मन इस तरह दा होना चाहीदा है जिस तरह बसंत रुत हुंदी है, जिस तरह मिजाज रखियो मौसमे बहार जैसा। इस दे विच श्री गुरु नानक देव जी कहिंदे हन कि मिजाज रखियो मौसमे बहार जैसा, बहुत गर्म जालिम हो जाएगा, बहुत ठंडा जो है बुजदिल हो जाएगा। मिजाज रखियो मौसम में बहार जैसा, कि मनुख नू अपना मन जो है बहार वांगू खिड़िया खिड़िया रखना चाहिए। सत्त सितंबर 1539 ईस्वी के श्री गुरु नानक देव जी अमृत वेले दे समय, जो कि उन्होंने बहुत ही प्यारा लगता सी, बहुत ही उन्होंने मन भाँदा समा सी, उस टाइम वह ज्योति जोत समा जाते हैं, ज्योति जोत समा गए। तो ज्योति जोत समाउन तो पहला वो अपने एक डिसाइपल, इतने गौर करन वाली गल है कि वो अपने दोहां पुत्रां श्री चंद ते बाबा लखमी चंद दे विच्चों किसे नू भी गुरुगद्दी दा वारिस नहीं बनाउंदे, ओह गुरु नहीं बनाउंदे, तां अपने एक डिसाइपल भाई लैणा जी नू ओह गुरुगद्दी दा वारिस थापदे ने। भाई लैणा जी नू ओह अपना ही अंग दसदे ने कि मेरा ही अंग हन, तां उहनां नू अंगद दा नाम ओह दिंदे ने, गुरु अंगद दा नाम भाई लैणा जी नू दिंदे ने। भाई लैणा जी नू मतलब गुरु गद्दी देण तो पहलां उन्हां दी मतलब कई इह प्रीख्यावां जिस तरह असीं कह सकदे हां उह लीतियां जांदियां ने। बाबा श्री चंद ते बाबा लखमी चंद इन्हां दे विच मतलब खरे नहीं उतरदे। एक वारी दी मतलब जो जैसे इंसीडेंट उह डिस्कस करिए, तां जग जो है चिक्कड़ दे विच गिर जांदा है, तां गुरु जी बाबा श्री चंद बाबा लखमी चंद ते भाई लैणा जी नू कहिंदे ने कि जग नू चक के लियाओ। तां बाबा श्री चंद ते बाबा लखमी चंद दोनों दे विचों कोई भी नहीं जांदा कि मतलब उन्हां दे कपड़े गंदे हो जाएंगे चिक्कड़ दे विच, लेकिन भाई लैणा जी जग चक के लियाउंदे ने, उसनू धोंदे ने अते गुरु साफ उसनू चंगी तरह साफ करके गुरु जी दे वास्ते पानी भर के लैके आउंदे ने। तां इस तों गुरु जी बहुत प्रभावित हुंदे ने। एक वारी उहनां दे घर दी जो कंध है ओह टह जांदी है, हनेरी चक्खड़ दे नाल गिर जांदी है, तां गुरु जी वार वार उहनां नू कहिंदे रहिंदे हन कि कंध दी उसारी करो। ओह उसारदे ने ਤਾਂ ਕਹਿ ਦਿੰਦੇ ਨੇ, ਵੈਸੇ ਹੀ ਕਹਿ ਦਿੰਦੇ ਨੇ ਕਿ ਟੇਢੀ ਹੈ ਤਾਂ ਦੁਬਾਰਾ ਕਰੋ, ਤਾਂ ਕਈ ਵਾਰੀ ਉਹਨਾਂ ਨੂੰ ਕਹਿੰਦੇ ਨੇ। ਤਾਂ ਹਮੇਸ਼ਾ ਭਾਈ ਲੈਣਾ ਜੀ ਉਹਨਾਂ ਦੇ ਹੁਕਮ ਨੂੰ ਮੰਨਦੇ ਹਨ। ਤਾਂ ਗੁਰੂ ਜੀ ਇਸ ਤੋਂ ਬਹੁਤ ਪ੍ਰਭਾਵਿਤ ਹੁੰਦੇ ਨੇ ਅਤੇ ਭਾਈ ਲੈਣਾ ਜੀ ਨੂੰ ਗੱਦੀ ਦਾ ਵਾਰਿਸ ਸਥਾਪਦੇ ਨੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਗੁਰੂ ਦਾ ਜੋ ਕਥਨ ਹੈ ਉਹੀ ਜੋ ਅਨੁਯਾਈ ਹੈ ਜੋ ਡਿਸਾਈਪਲ ਹੈ ਉਸਦੇ ਵਾਸਤੇ ਅਖੀਰਲਾ ਹੋਣਾ ਚਾਹੀਦਾ ਹੈ। ਤਾਂ ਉਹਨਾਂ ਦੀ ਸੇਵਾ ਭਾਵਨਾ ਤੋਂ, ਉਹਨਾਂ ਦੀ ਸਦਭਾਵਨਾ ਤੋਂ, ਲੋਕਾਂ ਦੇ ਪ੍ਰਤੀ ਪਿਆਰ ਤੋਂ ਬਹੁਤ ਪ੍ਰਭਾਵਿਤ ਹੋ ਕੇ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਦਿੱਤੀ ਜਾਂਦੀ ਹੈ।